ਕਿਰਪਾ ਕਰੋ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋ ਮਾਟੀ ਕਾ ਕਿਆ ਤੁਪੈ ਸਵਾਮੀ ਮਾਨਸ ਕੀ ਗਤ ਮਾਟੀ ਕਾ ਕਿਆ ਧੁਪੈ ਸਵਾਮੀ ਮਾਨਸ ਕੀ ਗਤ ਕਿਰਪਾ ਕਰੋ ਮਾਧੋ ਹਮ ਐਸੇ ਤੂੰ ਐਸਾ ਮਾਧੋ ਹਮ ਐਸੇ ਤੂੰ ਐਸਾ ਹਮ ਪਾਪੀ ਤੁਮ ਪਾਪ ਖੰਡਨ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ ਕਿਉਂ ਚਾਲੈ ਗੁਰ ਚਾਲੀ ਕਿਉਂ ਚਾਲੈ ਗੁਰ ਚਾਲੀ ਕਿਉਂ ਚਾਲੈ ਗੁਰ ਕਿਉਂ ਚੱਲ ਗੁਰ ਚਾਲੀ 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 ਅੰਧਲੇ ਅੰਧ ਬਿਖੇ ਬਿਖਰਾਤੇ ਹਮ ਅੰਧਲੇ ਅੰਧ ਬਿਖੇ ਬਿਖਰਾਤੇ ਹਮ ਅੰਧਲੇ ਅੰਧ ਬਿਖੇ ਬਿਖਰਾਤੇ ਹਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉਂ ਚੱਲੇ ਗੁਰ ਚਾਲੀ
ਕਿਉਂ ਚੱਲੇ ਗੁਰ ਜਾਨੀ ਬਿਖਰਾਤੇ ਹਮ ਅੰਧਲੇ ਅੰਦਰ ਬਿਖੇ ਬਿਖਰਾਤੇ ਹਮ ਅੰਧਲੇ ਅੰਦਰ ਬਿਖੇ ਬਿਖਰਾਤੇ ਹਮ ਅੰਧਲੇ ਅੰਦਰ ਬਿਖੇ ਬਿਖਰਾਤੇ ਕਿਉਂ ਚੱਲੇ ਗੁਰ ਚਾਲੀ ਕਿਉਂ ਚੱਲੇ ਚੱਲੇ ਗੁਰ ਚਾਲੀ ਕਿਉਂ ਚੱਲੇ ਗੁਰ ਚਾਲੀ ਕਿਉਂ ਚੱਲੇ ਗੁਰ ਚਾਲੀ ਕਿਉਂ ਚੱਲੇ ਗੁਰ ਚਾਲੀ ਸਤਿਗੁਰ ਦਇਆ ਕਰੇ ਸੁਖ ਦਾਤਾ ਸਤਿਗੁਰ ਦਇਆ ਕਰੇ ਸੁਖ ਦਾਤਾ ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣ ਪਾਲੀ ਹਮ ਲਾਵੇ ਆਪਣ ਪਾਲੀ ਲਾਵੇ ਆਪਣ ਪਾਲੀ ਹਮ ਲਾਵੇ ਚੱਲੇ ਗੁਰ ਚਾਲੀ ਕਿਉਂ ਚੱਲੇ ਗੁਰ ਚਾਲੀ ਸਤਿਗੁਰ ਦਇਆ ਕਰੇ ਸੁਖ ਦਾਤਾ ਸਤਿਗੁਰ ਦਇਆ ਕਰੇ ਸੁਖ ਦਾਤਾ ਸਤਿਗੁਰ ਦਇਆ ਕਰੇ ਸੁਖ ਦਾਤਾ ਦਇਆ ਕਰੇ ਸੁਖ ਦਾਤਾ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣ ਪਾਲੀ ਹਮ ਲਾਵੇ ਆਪਣ ਪਾਲੀ ਹਮ ਗੁਰਸਿੱਖ ਮੀਤ ਚਲੋ ਹਰ ਚਾਲੀ ਵਾਹਿਗੁਰੂ ਗੁਰਸਿੱਖ ਮੀਤ ਚਲੋ ਗੁਰ ਚਾਲੀ ਗੁਰਸਿੱਖ ਮੀਤ ਚਲੋ ਹਰ ਚਾਲੀ ਗੁਰਸਿੱਖ ਮੀਤ
ਚਲੋ ਗੁਰ ਚਾਲੀ ਗੁਰਸਿੱਖ ਮੀਤ ਚਲੋ ਗੁਰ ਚਾਲੀ ਗੁਰਸਿੱਖ ਮੀਤ ਚਲੋ ਗੁਰ ਚਾਲੀ ਵਾਹਿਗੁਰੂ ਵਾਹਿਗੁਰੂ Hey!
ਸਿਖਾ ਰਹੇ ਹੋ ਚੱਲਣੀ ਆਪਾਂ Ah!
ਚੱਲੋ ਗੁਰ ਚਾਲੀ। ਹਰ ਹਰ ਕਥਾ
ਹਰ ਕੇ ਸੰਤ ਸੁਣੋ ਜਨ ਪਾਈ, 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 ਗੁਰ ਸੇਵਿਓ ਭੇਕ ਬਗਾਲੀ, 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 ਸਤਿਗੁਰ ਸੇਵ ਖਰਚ ਹਰ ਬਾਂਦ, ਸਤਿਗੁਰ ਸੇਵ ਖਰਚ ਹਰ ਬਾਂਦ, ਸਤਿਗੁਰ ਸੇਵ ਹਰ ਬਾਂਦ, ਸਤਿਗੁਰ ਸੇਵ ਖਰਚ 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 ਹਰ ਬਾਂਦ, ਮਤ ਜਾਣੋ ਆਜ ਕੇ ਕਾਲੀ, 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 ਸਤਿਗੁਰ ਸੇਵ ਖਰਚ ਹਰ ਬਾਂਦ, ਸਤਿਗੁਰ ਸੇਵ ਖਰਚ ਹਰ ਬਾਂਦ, ਵਾਹਿਗੁਰੂ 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 ਗੁਰੂ ਵਾਹਿਗੁਰੂ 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 ਬਨ ਪੱਲੇ, ਮੈਂ ਹਰ ਹਰ ਖਰਚ ਲਿਆ ਬਨ ਪੱਲੇ, ਮੇਰਾ ਪ੍ਰਾਨ ਸਿਖਾਈ ਸਦਾ ਨਾਲ ਚੱਲੇ, ਮੇਰਾ ਪ੍ਰਾਨ ਸਿਖਾਈ, ਮੇਰਾ ਪ੍ਰਾਨ ਸਿਖਾਈ ਸਦਾ ਨਾਲ ਚੱਲੇ, ਸਦਾ ਨਾਲ ਵਾਹਿਗੁਰੂ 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 ਵਾਹਿਗੁਰੂ
ਸਤਿਗੁਰ ਸੇਵ ਖਰਚ ਹਰ ਬੰਦ ਮਤ ਜਾਨੋ ਆਜ ਕੇ ਕਾਲੀ ਹਮ ਆਦਮੀ ਹਾਂ ਇਕਦਮੀ ਮੋਹਲਤ ਮੋਤ ਨਾ ਜਾਣਾ ਨਾਨਕ ਬਿਨ ਮੈਂ ਤਿਸੈ ਸਰੇਵੋ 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 ਜਾ ਕੇ ਜੀ ਪੁਰਾਣਾ ਅੰਧੇ ਵਿਚਾਰ ਦੇਖ ਜੀਵਨ ਕੇਤਕ ਦਿਨਾਂ ਸਤਿਗੁਰ ਸੇਵ ਖਰਚ ਹਰ ਬਾਂਧੋ ਸਤਿਗੁਰ ਸੇਵ ਖਰਚ ਹਰ ਬਾਂਧੋ ਸਤਿਗੁਰ ਸੇਵ ਖਰਚ ਹਰ ਬਾਂਧੋ ਓ ਸਤਿਗੁਰ ਸੇਵ ਖਰਚ ਹਰ ਬਾਂਧੋ ਵਾਹ ਗੁਰੂ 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 ਵਿਖਿਆ ਸਗਲੀ ਸ਼ਾਰ
ਹਰ ਹਰ ਨਾਮ, ਹਰ ਹਰ ਨਾਮ, ਹਰ ਹਰ ਨਾਮ ਕਮਾਵਣਾ ਨਾਨਕ ਇਹੋ ਤਨ ਸਾਰ, ਨਾਨਕ ਇਹੋ ਤਨ ਸਾਰ। ਬਹੁ ਪੁਰਪੰਚ ਕਰ ਪਰ ਧਨ ਲਿਆਵੇ, ਸੁਧ ਦਾਰਾ ਭਿਆਨ ਲੁਟਾਵੇ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਮਨ ਮੇਰੇ ਭੁੱਲੇ ਕਪਟ ਨਾ ਕੀਜੈ। ਅੰਤ ਨਬੇਰਾ ਤੇਰੇ ਜੀ ਪਹਿਲੀ ਜੈ, ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪਹਿਲੀ ਜੈ। ਆਗੈ ਕੋ ਕਿਛ ਤੁਲਹਾ ਬੰਧ, ਕਿਆ ਪਰਵਾਸਾ ਧਨ ਕਾ, ਕਹਾ ਵਿਸਾਸਾ ਇਸ ਭਾਂਡੇ ਕਾ, ਕਹਾ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ, ਸਤਿਗੁਰ ਸੇਵ ਖਰਚ ਹਰ ਬਾਂਦੋ, ਸਤਿਗੁਰ ਸੇਵ ਮਤ ਜਾਣੋ ਆਜ ਕੇ ਕਾਲੀ, ਮਤ ਜਾਣੋ ਆਜ ਕੇ ਕਾਲੀ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, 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 ਹਰ ਸੰਤ ਚੱਲੈ ਹਰ ਨਾਲੀ, ਹਰ ਸੰਤ ਚੱਲੈ ਹਰ ਹਰ ਨਾਲੀ, ਹਰ ਕੇ ਸੰਤ ਜਪੋ ਹਰ ਜਪਣਾ, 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 ਜਪੋ ਹਰ ਜਪਣਾ, ਜਪੋ ਹਰ ਜਪਣਾ, ਜਪੋ ਹਰ ਜਪਣਾ, ਜਪੋ ਜਪ ਆਦ ਸੱਚ, ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਸੱਚ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਕੇ ਸੰਤ
ਸਤਿਗੁਰ ਦੇ ਭਜਨ ਰਿੜ ਕਰ ਰਹੇ ਨੇ ਕਿੰਨੇ ਪਿਆਰ ਨਾਲ। ਹਰ ਕੇ ਸੰਤ ਜਪੋ, ਹਰ ਜਪਨ ਹਰ ਸੰਤ ਚਲੋ ਹਰ ਨਾਲੀ, ਤੇ ਜਿਹਨਾਂ ਜਪਿਆ ਜਿਹਨਾਂ ਗੁਰੂ ਦੇ ਭਜਨ ਕਰਵਾਏ ਤੇ ਕੀ ਹੋ ਗਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ, ਜਿਨ ਹਰ ਜਪਿਆ ਸੇ ਹਰ ਹੋਏ। ਵਾਹਿਗੁਰੂ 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 ਗੁਰਮੁਖੋ ਜਪਿਆ ਉਹਨਾਂ ਨੂੰ ਸੰਤ ਕਿਹਾ ਪਾਤਸ਼ਾਹ, ਉਹਨੂੰ ਪਾਤਸ਼ਾਹ ਕਹਿੰਦੇ ਆ ਰਾਮ ਸੰਤ। ਮੈਂ ਭੇਦ ਕਿਛ ਨਾ, ਲੇਕਿਨ ਜਪਦੇ ਵਿਰਲੇ ਵਿਰਲੇ ਜਾਪ ਵਿਰਲੇ ਵਿਰਲੇ ਕਰਦੇ ਨੇ, ਤਾਂਹੀਓ ਸਤਿਗੁਰ ਕਹਿ ਰਹੇ ਨੇ ਕਿ ਜਿਹੜਾ ਇਹ ਸੰਤ ਆ ਜਿਹਨਾਂ ਜਪ ਲਿਆ ਕੋਈ ਭੇਦ ਨਹੀਂ ਰਹਿ ਜਾਂਦਾ ਮਾਲਕ ਦੇ ਉਹਨਾਂ ਦੇ ਵਿੱਚ। ਪਾਤਸ਼ਾਹ ਦੇ ਵਚਨ ਦ੍ਰਿੜ ਕਰਦੇ ਹਨ, ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ ਲੱਖਾਂ ਕਰੋੜਾਂ ਵਿੱਚੋਂ। ਹੁਣ ਸਤਿਗੁਰ ਦਾ ਪਿਆਰ ਆ ਉਹ ਸਾਨੂੰ ਪਿਆਰ ਨਾਲ ਸਮਝਾ ਰਹੇ, ਨਹੀਂ ਪਿਆਰ ਸਾਡੇ ਪੱਲੇ ਪੈਂਦਾ ਤੇ ਫਿਰ ਜਦੋਂ ਜਮ ਸਮਝਾਉਂਦੇ ਨੇ ਸਾਨੂੰ
ਉਹ ਫਿਰ ਦੂਜੇ ਆਪਣੇ ਤਰੀਕੇ ਨਾਲ ਸਮਝਾਉਂਦੇ। ਜਿਹੜਾ ਸਤਿਗੁਰ ਦੀ ਬਾਣੀ ਵਿੱਚ ਪਾਤਸ਼ਾਹ ਸਮਝਾ ਰਿਹਾ ਉਦੋਂ ਫਿਰ ਅਸੀਂ ਦੇਖਦੇ ਹਾਂ ਆਸਾ ਬਸ। ਜਿਹੜਾ ਸਤਿਗੁਰ ਸਾਨੂੰ ਗਿਆਨ ਦੇ ਦਿੰਦਾ ਉਦੋਂ ਮਨ ਜਿਹੜਾ ਇਹ ਮਨਮੁੱਖ ਦਾ ਜਾਗਦਾ ਆ ਪਿਆਰ ਨਾਲ ਨਹੀਂ, ਜਿਹੜਾ ਸਤਿਗੁਰ ਕਹਿ ਰਿਹਾ ਉਹ ਨਹੀਂ ਸਮਝ ਲੱਗ। ਪਾਤਸ਼ਾਹ ਕਹਿੰਦੇ ਜਮ ਕਾ ਡੰਡ ਪਰਿਓ ਸਿਰ ਉੱਪਰ ਤਬ ਸੁਬਤ ਹੈ ਜਾਗ। ਤੇ ਜਿਹਨਾਂ ਦੇ ਇਹ ਸਹਿਆ ਹੈ ਉਹਨਾਂ ਨੇ ਪਾਤਸ਼ਾਹ ਦੇ ਬਚਨ ਨੇ, ਉਹ ਕਹਿੰਦੇ ਬੜੀ ਬੁਰੀ ਮਾਰ ਜੇ ਇਹ ਜਿਹੜੇ ਸਮਝਾਉਂਦੇ ਨੇ ਇਹਨਾਂ ਦਾ ਸਮਝਾਉਣ ਦਾ ਤਰੀਕਾ ਵੱਖਰਾ। ਤੇ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਇਆ ਸਮਝ ਜਾਓ ਪਿਆਰ ਦੇ ਨਾਲ, ਨਹੀਂ ਤਾਂ ਕੀ ਕਹਿੰਦੇ ਨੇ ਜਮ ਕਾ ਠੇਂਗਾ ਬੁਰਾ ਹੈ ਇਹ ਨਾ ਸਹਿਆ ਜਾ। ਇਹ ਹੁਣ ਪਾਤਸ਼ਾਹ ਕਹਿੰਦੇ ਤੁਹਾਡੇ ਤੇ ਆ, ਸਭ ਤੋਂ ਪਹਿਲਾਂ ਸਾਨੂੰ ਪਿਆਰ ਨਾਲ ਸਮਝਾਇਆ ਹਰ ਕੇ ਸੰਤ ਜਪੋ ਹਰ ਜਪਣਾ। ਤੇ ਪਾਤਸ਼ਾਹ ਕਹਿੰਦੇ ਆ ਜਦੋਂ ਅਸੀਂ ਜਪਦੇ ਹਾਂ ਨਾ ਆਹ ਜਿਹੜਾ ਪਰਿਵਾਰ ਰੂਪ ਵਿੱਚ ਬੈਠੇ ਹਾਂ ਇਹ ਆਪਾਂ ਇਸ ਤਰੀਕੇ ਨਾਲ ਜਪਣਾ ਆ ਕਿ ਉਹ ਮੋਹ ਲਈਏ ਉਸ ਮਾਲਕ ਨਿਰੰਕਾਰ। ਤੇ ਜਦੋਂ ਅਸੀਂ ਮੋਹ ਲਿਆ ਨਾ ਫਿਰ ਉਹ ਸਦਾ ਸਾਡੀ ਰੱਖਿਆ ਕਰਦਾ ਹੈ। ਜਿਹੜਾ ਸਤਿਗੁਰ ਦੇ ਬਚਨ ਆਪਾਂ ਨੂੰ ਸਮਝਾਏ ਆਓ ਸਖੀ ਮਿਲ ਉਦਮ ਕਰੇ ਹਾਂ ਮਨਾਏ ਲੈ ਹਰ ਕੰਤੇ ਮਾਨ ਤਿਆਗ ਕਰ ਭਗਤ ਠਗੌਰੀ। ਕਿਵੇਂ ਮੋਹਿਆ ਜਾਂਦਾ ਆਹ ਜਿਹੜਾ ਮਹਾਂਪੁਰਖਾਂ ਨੇ ਆਪਾਂ ਨੂੰ ਮੰਤਰ ਬਖਸ਼ਿਸ਼ ਕੀਤਾ। ਜਿਹੜਾ ਸਤਿਗੁਰ ਸਾਨੂੰ ਸਮਝਾ ਰਹੇ ਆ ਪਾਤਸ਼ਾਹ ਕਹਿੰਦੇ ਆ ਮਾਨ ਛੱਡਦੇ ਜਿਹੜਾ ਇਹ ਸੰਸਾਰ ਦੇ ਵਿੱਚ ਵਿਚਰਦਾ ਹੈ ਆਪਣੀ ਦੇਹ ਦਾ ਮਾਨ ਕਰਦਾ ਹੈ ਜਿਹੜਾ ਤੈਨੂੰ ਆਪਣੇ ਆਪ ਤੇ ਮਾਣ ਆ ਹੰਕਾਰ ਆ ਇਹਨੂੰ ਛੱਡ ਕੇ ਭਗਤੀ ਤੇ ਲੱਗ ਜਾ। ਇਹਨੇ ਜਿਹੜਾ ਵਿਛੋੜਾ ਪਾਉਣ ਵਾਲੇ ਨੇ ਉਹਨਾਂ ਨੂੰ ਠੱਗ ਲੈਣਾ ਹੈ। ਜਿਹੜੇ ਸਾਰੇ ਸੰਸਾਰ ਨੂੰ ਠੱਗ ਰਹੇ ਇਹ ਪੰਜ ਇਹਨਾਂ ਨੂੰ ਗੁਰਮੁਖ ਜਨ ਠੱਗ ਲੈਂਦੇ ਨੇ। ਇਸੇ ਕਰਕੇ ਆਪਾਂ ਨੂੰ ਗੁਰਬਾਣੀ ਨੇ ਗਿਆਨ ਦਿੱਤਾ ਵੀ ਤੁਸੀਂ ਜਾਪ ਕਰੋ ਸੰਤ ਜਨੋ ਉਸ ਮਾਲਕ ਨਿਰੰਕਾਰ ਦਾ ਹਰੀ ਦਾ, ਜਿਹਦਾ ਜਾਪ ਕਰਨ ਦੇ ਨਾਲ ਜਿਹੜਾ ਇਹ ਸੰਤ ਜਨਾਂ ਦਾ ਮੰਤਰ ਕਮਾਉਣ ਦੇ ਨਾਲ ਉਹਨੇ ਮੋਹੇ ਜਾਣਾ ਹੈ। ਜਿਹੜਾ ਸਤਿਗੁਰ ਦੇ ਬਚਨ ਆਪਾਂ ਨੂੰ ਸਮਝਾਉਂਦੇ ਆ ਮਾਨ ਤਿਆਗ ਕਰ ਭਗਤ ਠਗੌਰੀ ਮੋਹ ਹੈ ਸਾਧੂ ਮਨ ਤੇ ਸਖੀ ਬਸ ਆਇਆ ਛੋੜ ਨਾ ਜਾਈ। ਇਹ ਰੀਤ ਭਲੀ ਭਗਵੰਤ ਇਹ ਪਾਤਸ਼ਾਹ ਕਹਿੰਦੇ ਉਹਦਾ ਸੁਭਾਅ ਆ। ਇਸੇ ਕਰਕੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹ ਸਾਨੂੰ ਗਿਆਨ ਦੇ ਰਹੇ ਕਹਿੰਦੇ ਤੁਸੀਂ ਜਪੋ ਉਹ ਸਦਾ ਤੁਹਾਡਾ
ਫਿਰ ਸਾਥ ਨਹੀਂ ਛੱਡਦਾ, ਸਦਾ ਅੰਗ ਸੰਗ ਹੈ। ਜਿਨ੍ਹਾਂ ਨੇ ਇਹ ਬਚਨ ਕਮਾਲੇ ਨੇ ਨਾ, ਜਿਹੜਾ ਸਤਿਗੁਰ ਸਾਨੂੰ ਸਮਝਾ ਰਹੇ ਆ, ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਤੇ ਪਾਤਸ਼ਾਹ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਜਿਨ ਹਰ ਜਪਿਆ। ਗੱਲਾਂ ਬਾਤਾਂ ਨਾਲ ਨੀ, ਅਸੀਂ ਕਹੀਏ ਸਾਡੇ ਅੰਦਰ ਬੜੀ ਤੜਫੇ ਆ, ਮਾਲਕ ਨੂੰ ਮਿਲਣਾ ਆ, ਰਿਹਾ ਨਹੀਂ ਜਾਂਦਾ। ਤੇ ਪਾਤਸ਼ਾਹ ਕਹਿੰਦੇ ਮਿਲੋ, ਅਵਿਧੀ ਤਰੀਕਾ ਸਿੱਖ ਲਓ, ਅਪਣਾ ਲਓ। ਜਿੰਨਾ ਚਿਰ ਤੁਸੀਂ ਅਵਿਧੀ ਨਹੀਂ ਨਾ ਅਪਣਾਉਂਦੇ, ਗੱਲਾਂ ਨਾਲ ਨਹੀਂ ਜੇ ਮਿਲਦਾ। ਤਾਂ ਉਹ ਮਹਾਰਾਜ ਕਹਿੰਦੇ ਸਾਨੂੰ ਭੁੱਖਿਆ ਭੁੱਖ ਨਾ ਉਤਰੈ, ਗੱਲੀ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰਜੈ ਜਾਂ ਗੁਣ ਕਹੈ ਗੁਣੀ ਸਮਾਏ। ਇਹ ਜਿਹੜਾ ਗੁਣ ਆ ਨਾ, ਇਹ ਮੰਤਰ ਆ ਜਿਹੜਾ, ਇਹ ਬੋਲ ਕੇ ਇਹ ਸ਼ਬਦ ਵਿੱਚ ਸੁਰਤੀ ਸਮਾਜ ਹੈ ਸਾਡੀ। ਫਿਰ ਮਾਲਕ ਨਿਰੰਕਾਰ ਦਾ ਮਿਲਾਪ ਹੋ ਜਾਣਾ ਆ, ਸਾਡੀ ਭੁੱਖ ਖਤਮ ਹੋ ਜਾਣੀ ਆ, ਸਾਡੀ ਪਿਆਸ ਖਤਮ ਹੋ ਜਾਣੀ ਆ। ਤੇ ਜੇ ਗੱਲਾਂ ਬਾਤਾਂ ਨਾਲ ਹੀ ਮਿਲਣਾ ਚਾਹੁੰਦੇ ਆ, ਤੇ ਫਿਰ ਅੱਗੋਂ ਵੀ ਗੱਲਾਂ ਬਾਤਾਂ ਨਾਲ ਸਾਰ ਦਿੰਦੇ ਆ। ਇਸੇ ਕਰਕੇ ਆਪਾਂ ਸਤਿਗੁਰ ਦਾ ਉਪਦੇਸ਼ ਕਮਾਈਏ। ਪਾਤਸ਼ਾਹ ਕਹਿੰਦੇ ਮਿਲਾਪ ਹੀ ਨਹੀਂ ਹੋਣਾ, ਉਹਦਾ ਰੂਪ ਹੀ ਹੋ ਜਾਣਾ। ਕਿੰਨਾ ਹੋਣਾ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ, ਜਿਨ ਹਰ ਜਪਿਆ ਸੇ ਹਰ ਹੋਏ। ਵਾਹਿਗੁਰੂ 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 ਵਾਹਿਗੁਰੂ।
संगत साध हर मिलो हम साध जना पगराली जन नानक संगत साध हर मिलो संगत साध हर मिलो हम साध जना पगराली हम साध जना पगराली हम साध जना पगराली क्यों चले गुर चाली क्यों चले गुर बिखराते अंधले अंधे बिखराते हम अंधले अंधे बिखराते हम अंधले अंधे बिखराते
करो दया
ਕਿਰਪਾ ਤੇ ਮੋਹ ਮਾਨ ਟੁੱਟੈ ਬਿਨ ਸਜਾਏ ਪਰਮਾਈ ਤੁਮਰੀ ਕਿਰਪਾ ਤੇ ਮੋਹ ਮਾਨ ਟੁੱਟੈ ਬਿਨ ਸਜਾਏ ਪਰਮਾਈ
ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣ ਪਾਲੀ। ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉਂ ਚੱਲ ਹੈ ਮਾਰਗ ਪੰਥਾ, ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉਂ ਚੱਲ ਹੈ ਗੁਰ ਚਾਲੀ। ਸਤਿਗੁਰ ਦਇਆ ਕਰੇ ਦਇਆ ਕਰੇ ਸੁਖਦਾਤਾ ਹਮ ਲਾਵੇ ਆਪਣ ਪਾਲੀ। ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੇ ਆਪਣ ਪਾਲੀ। ਵਾਹਿਗੁਰੂ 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 ਵਾਹਿਗੁਰੂ।